लुधियाना के विधानसभा पूर्वी में आम आदमी पार्टी की ओर से एक सभा का आयोजन किया गया। इस सभा में आए हुए हल्का निवासियों से बिजली की समस्याओं पर विचार विमर्श किया गया। पूर्वी क्षेत्र से आम आदमी पार्टी के वॉलंटियर इंदु उनंद द्वारा आए हुए हल्का निवासियों को पार्टी के सीनियर नेताओं से रूबरू करवाया गया। इस मौके बोलते क्या कह रहा था सीनियर नेता दलजीत गरेवाल भोला का और तरसेम भिंडर का। जनसभा एक्सप्रेस टीवी के लिए लुधियाना से विजय की रिपोर्ट। विधानसभा हल्के दे सारे कट करके जिन्हें भी इलाका निवासी ने मेन मकसद है जिहड़े लोग बिजली बिलों तो परेशान ने और कट्टा तो परेशान ने और जिहड़े इन्ने इन्ने बिल आ रहे उन्होंने तो परेशान ने उहदे वास्ते जिहड़ा श्री अरविंद केजरीवाल जी पिछले समय 300 यूनिट की गरंटी दे गए ने मुफ्त बिजली तो 24 घंटे बिजली उहदे वास्ते सुझाव लैन आए सी संगतां दे वी कौन परेशान आ ते की कमियां ने ते वो कमियां दूर कीतियां जाण ते अज मीह पैण करके थोड़ा जिहा होया ते पर बहुत वड्डा कट होया ते लोगों ने आके अपने सुझाव दिते और बिजली तो बहुत परेशान ने कट्टा तो परेशान ने बल्कि लोगों के लखा लखा के बिल आए हुए ने और बल्कि मेरा ख्याल है भी 10 रुपये तो उपर बिजली आ ते सारे ही अज बजट खराब किया है बिजली ने। इस करके सारे ही अज चाहते ने भी आम आदमी पार्टी सरकार आवे जिवें दिल्ली दे विच और बिजली फ्री मिल रही है 38 लाख लोगों के बिजली के बिल मतलब कि बिल्कुल नहीं आने जीरो आते हैं और दूसरों के भी जोड़े आम लोगों ने जिन्हें बिल आने वह 4000-5000 बिल आता तो उही इतने तकरीबन 14-15 हज़ार बिल आता क्योंकि उत्थे 3 रुपये यूनिट है तो इतने 10 रुपये के उपर यूनिट है तो उस तो परेशानी दूर करने वास्ते श्री अरविंद केजरीवाल जी आम आदमी पार्टी ने जोड़ा एक बिजली अंदोलन चलाया। वो बिजली अंदोलन के तहत अज पहले दिन सगा और पूरा महीना सा बिजली अंदोलन चलना तो लोगों को सुझाव भी लेने तो बिजली के हल करके आम आदमी पार्टी की सरकार ने देने और थोड़ा दसना चाहते हैं भी पिछलिया सरकार भी हल कर सकती सगिया पर उन्हों की नीयत साफ नहीं सी जिमें साहब तरसेम सिंह भिंडर जी ने साहब भुपिंदर सिंह संधु जी ने थोड़ा दसिया इतने स्पीच के दसिया कि जे नीयत साफ होंगी ना जे इमानदारी काम करते तो अज भी साडा जिहड़ा पंजाब आ सोने की चिड़िया वा क्योंकि इतने करप्शन चल रही है रेत माफिया शराब माफिया ट्रांसपोर्ट माफिया बिजली माफिया केबल माफिया तो करप्शन पहला अकाली दल करता सी अज कांग्रेस कर रही है तो कांग्रेस का तो इन्ना बेड़ा गर्क हो गया तो आम नौजवान जिहड़ा सड़कां ते पढ़िया लिखिया धक्के खांदा फिरदा तो ये अपने मतलब कि जिहड़ी नौकरियां की देनी सी आम लोगों नू तो अपने भाइयों अपने MP ML ने खुश करने वास्ते उन्होंने भरावों के बेटियां नौकरी देने लगी जदों के कांग्रेस सरकार बनी है तो कैप्टन सरवाब ने गुटका साहब की सहुं खा के ये गल कही सी भी मैं पंजाब दे विचों नशा खत्म कर दूंगा तो घर घर नौकरी दे दूंगा तो अज ना तो नशा खत्म होया तो ना किसी घर नूं नौकरी मिली है। असीं महल्लियां दे विच जाने आ सारे इलाकियां दे विच जाने आ तो वो पुछदे आ भी थोनू किसी ने नौकरी मिली है तो उठ के यही कहिंदे भी साडे तां नौकरी ना दा निशान ही है नहीं इस करके अज हालात ये ने अज इतने 8500 रुपये DC रेट है जो कच्चा मुलाजम लिखा जाता वा और उत्थे 18000 रुपये रेट आ तो अज सारे ही मन बनाई बैठे भी 2022 के जिवें उत्थे दिल्ली के अज वधिया होस्पिटल बन के इलाज फ्री हो रहा दवाई फ्री मिल रही है वधिया स्कूल बन के उत्थे पढ़ाई फ्री मिल रही है बिजली फ्री मिल रही है पानी फ्री मिल रहा करप्शन फ्री होकर नौजवानों नौकरी मिल रही है तो घर घर जाके आम आदमी पार्टी दिल्ली की सरकार घर घर जाके लोगों के काम कर रही है तो उस तरह ही अज मन बनाई बैठे भी असं भी यह पंजाब दे विच कराने ने हर पंजाबी अज यह मन बनाई बैठा कि आम आदमी पार्टी की सरकार बनानी है तो असं दिल्ली वांग काम कराने कहना चाहते हो कि आम आदमी पार्टी वालों कहा जाता है 300 यूनिट माफ है तो पंजाब विच कोई इदां दा प्रोजेक्ट जां कोई प्लांट हैगा है जिस तों बिजली ते पानी तैयार किया। मैं थोड़ा दसना चाहना नीयत की गल है पहला भी दस के उठा नीयत साफ नहीं हैगी तो जिहड़ा पंजाब आप पैदा करता बिजली जिहड़े दिल्ली दे विच खरीदी जाती है प्राइवेट फर्मा तो खरीद के बिजली दी जाती है 3 रुपये पंजाब आप पैदा करता जिहड़े इन्होंने समझौते किए ने पैसे लैके और करप्शन करके
ਉਹਦੇ ਸਮਝੌਤੇ ਕੀਤੇ ਨੇ ਜਿਹੜੇ ਮਤਲਬ ਕਿ ਬੰਦ ਮਕੇ ਆਪਾਂ ਬਿਜਲੀ ਪ੍ਰਾਈਵੇਟ ਮਤਲਬ ਕਿ ਫਰਮਾਂ ਤੋਂ ਜੇ ਪ੍ਰਾਈਵੇਟ ਅਦਾਰਿਆਂ ਤੋਂ ਜੇ ਬਿਜਲੀ ਖਰੀਦਦੇ ਹਾਂ ਅਤੇ ਜੇ ਉਹਨਾਂ ਬਿਜਲੀ ਨਹੀਂ ਵੀ ਖਰੀਦੇ ਤਾਂ ਵੀ ਉਹਨਾਂ ਨੂੰ ਆਪਾਂ ਮਤਲਬ ਕਿ ਘੱਟੋ ਘੱਟ ਸਮਝੋ ਕਰੋੜਾਂ ਰੁਪਈਆ ਨੂੰ ਦੇ ਰਹੇ ਹਾਂ। ਅਤੇ ਜੇ ਅੱਜ ਗੱਲ ਕਰਦੇ ਹਾਂ ਇੱਥੇ ਪੈਦਾ ਕਰਨ ਦੀ, ਇੱਥੇ ਆਪਣੇ ਸਰਕਾਰੀ ਪਲਾਂਟ ਬੰਦ ਪਏ ਨੇ ਅਤੇ ਪ੍ਰਾਈਵੇਟਾਂ ਤੋਂ ਮਤਲਬ ਕਿ ਆਪਾਂ ਬਿਜਲੀ ਖਰੀਦਦੇ ਹਾਂ। ਜੇ ਸਰਕਾਰੀ ਪਲਾਂਟ ਸਹੀ ਹੋ ਜਾਣ, ਜੇ ਸਰਕਾਰੀ ਪ੍ਰੋਜੈਕਟ ਸਹੀ ਹੋ ਜਾਣ ਅਤੇ ਇੱਥੇ ਬਿਜਲੀ ਮਤਲਬ ਕਿ 24 ਘੰਟੇ ਕੀ, ਅਤੇ ਆਪਾਂ ਬਾਹਰਲੇ ਸੂਬਿਆਂ ਨੂੰ ਵੀ ਬਿਜਲੀ ਦੇ ਸਕਦੇ ਹਾਂ, ਇੰਨਾ ਵੱਡਾ ਮਤਲਬ ਕਿ ਸਿਸਟਮ ਹੈਗਾ ਇੱਥੇ ਪੰਜਾਬ ਦਾ। ਸਾਹਿਬ 2.5 ਸਾਲ ਤੁਸੀਂ ਕਾਂਗਰਸ ਸਰਕਾਰ ਦੇ ਵਿੱਚ ਰਹਿ ਕੇ ਆਏ ਹੋ, ਤੁਸੀਂ ਕਦੇ ਇਹ ਮੁੱਦੇ ਕਿਉਂ ਨਹੀਂ ਚੱਕਿਆ ਕਿ ਸ਼ਰਾਬ ਮਾਫੀਆ ਜਿਹੜੀ ਤੁਸੀਂ ਮਾਫੀਆ ਦੀ ਹੁਣ ਗੱਲਾਂ ਕਰ ਰਹੇ ਹੋ, 2.5 ਸਾਲ ਸਰਕਾਰ ਦੇ ਵਿੱਚ ਰਹੇ ਹੋ, ਪਾਵਰ 'ਚ ਰਹੇ ਹੋ, ਬੜਾ ਬੰਦਾ ਹੁੰਦਾ ਰਿਹਾ ਤੁਹਾਡੇ ਕੋਲ, ਪੰਜਾਬ 'ਚ ਸਰਕਾਰ ਰਹੇ ਹੋ, ਉਦੋਂ ਕਿਹੜੇ ਮੁੱਦੇ ਚੱਕੇ? ਬਿਲਕੁਲ ਮੁੱਦੇ ਚੱਕਦਾ ਰਿਹਾ, ਤੁਸੀਂ ਦੇਖਿਆ ਹੋਣਾ ਵਾ ਕਈ ਵਾਰੀ ਮਤਲਬ ਕਿ ਅੱਗੇ ਲੀਡਰਾਂ ਬਹਿਸ ਵੀ ਹੋਈ ਆ ਮੁੱਦਿਆਂ ਕਰਕੇ ਹੋਈ ਆ, ਔਰ ਮੇਰੇ ਇੱਕ ਛੋਟੇ ਭਰਾ ਅਸ਼ਵਨੀ ਸ਼ਰਮਾ ਨੂੰ ਇਸ ਮੁੱਦਿਆਂ ਕਰਕੇ ਮਤਲਬ ਕਿ ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, MLA ਨੇ ਹਮਲਾ ਕਰਾ ਕੇ ਉਹਦੇ ਮਤਲਬ ਕਿ ਸਿਰ 'ਚ 40 ਟਾਂਕੇ ਲੱਗ ਗਏ ਔਰ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਔਰ ਉਹਨਾਂ ਨੂੰ ਲੀਡਰਾਂ ਸਾਹਿਬਾਨਾਂ ਨੂੰ ਅਤੇ ਅਫਸਰਾਂ ਸਾਹਿਬਾਨਾਂ ਨੂੰ ਮੈਂ ਪ੍ਰੂਫ ਦਿਖਾਏ ਨੇ ਵੀ ਆਹ ਦੇਖੋ ਆਹ ਹਾਲ ਹੋਇਆ, ਇਸ ਕਰਕੇ ਹੋਇਆ ਵਾ। ਪਰ ਉੱਥੇ ਕੰਮਾਂ ਦੀ ਗੱਲ ਕਰਦੇ ਹਾਂ ਜਾਂ ਆਪਾਂ ਮਤਲਬ ਕਿ ਇਨਸਾਫ ਦੀ ਗੱਲ ਕਰਦੇ ਹਾਂ, ਉੱਥੇ ਇਸ ਇਨਸਾਫ ਨਾਂ ਦੀ ਕੰਮਾਂ ਨਾਂ ਦੀ ਕੋਈ ਚੀਜ਼ ਨਹੀਂ। ਉਹ ਤਾਂ ਲੋਕਾਂ ਦੀਆਂ ਵੋਟਾਂ ਲੈ ਕੇ ਆਪਣਾ 5 ਸਾਲ ਵਪਾਰ ਕਰਦੇ ਨੇ, ਵਪਾਰ ਕਰਕੇ ਲੁੱਟਦੇ ਨੇ, ਮੁੜ ਕੇ ਫਿਰ ਪਤਾ ਹੁੰਦਾ ਵੀ ਆਪਾਂ ਜਦੋਂ ਟਿਕਟ ਲੈਣੀ ਆ ਫਿਰ ਕਰੋੜਾਂ ਰੁਪਏ ਟਿਕਟ ਵਾਸਤੇ ਦੇਣੇ ਆ, ਫਿਰ ਕਰੋੜਾਂ ਰੁਪਈਏ ਨਸ਼ਿਆਂ ਵਾਸਤੇ ਖਰਚ ਕੇ ਫਿਰ ਆਪਾਂ ਮਤਲਬ ਕਿ ਜਿੱਤਣਾ ਵਾ। ਇਸ ਕਰਕੇ ਉਹ ਭਲਾ ਕਰ ਹੀ ਨਹੀਂ ਸਕਦੇ ਕਿਸੇ ਦਾ, ਉੱਥੇ ਭਲਾ ਹੋ ਨਹੀਂ ਸਕਦਾ, ਇਸ ਕਰਕੇ ਮੈਂ ਠੋਡਾ ਮਾਰ ਕੇ ਬਾਹਰ ਆਇਆ। ਹਾਂਜੀ ਬਿੰਦਰ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਸੁਭਾਸ਼ ਨਗਰ ਦੇ ਵਿੱਚ ਬਾਬਾ ਅਮਰਨਾਥ ਮੰਦਿਰ ਦੇ ਕੋਲ ਆਮ ਪਾਰਟੀਆਂ ਦੀ ਵਿਸ਼ੇਸ਼ ਤੌਰ 'ਤੇ ਮੀਟਿੰਗ ਰੱਖੀ ਗਈ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਦੇਖੋ ਜੀ, ਪਿਛਲੇ ਦਿਨੀ ਪਿਛਲੇ ਮਹੀਨੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਜਨਤਾ ਨੇ ਇੱਕ ਵਾਅਦਾ ਕਰਕੇ ਗਏ ਸੀ, ਗਰੰਟੀ ਦੇ ਕੇ ਗਏ ਸੀ। ਉਹਨਾਂ ਨੇ ਗਰੰਟੀ ਇਹ ਦਿੱਤੀ ਸੀ ਵੀ ਮੈਂ ਜਿਹੜੀ ਗਰੰਟੀ ਦੇ ਰਿਹਾ ਅਰਵਿੰਦ ਕੇਜਰੀਵਾਲ ਦੇ ਤੌਰ 'ਤੇ ਦੇ ਰਿਹਾ, ਆਮ ਆਦਮੀ ਪਾਰਟੀ ਦਾ ਸੁਪਰੀਮੋ ਹੋਣ ਦੇ ਨਾਤੇ ਦੇ ਰਿਹਾ, ਨਾ ਕਿ ਕਿਸੇ ਹੋਰ ਪਾਰਟੀ ਦੇ। ਜਿਹੜੀ ਮੈਂ ਗਰੰਟੀ ਦੇ ਕੇ ਚੱਲਿਆ, ਮੈਂ ਜੇ ਗਰੰਟੀ ਦਿੱਤੀ ਆ ਤਾਂ ਮੈਂ ਵਾਅਦੇ ਨੂੰ ਪੁਗਾਊਂਗਾ। ਵੀ ਉਸ ਇਨਸਾਨ ਨੇ ਦਿੱਲੀ ਦੇ ਵਿੱਚ ਜੋ ਪਬਲਿਕ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ ਹੂ ਬਹੂ, ਅਤੇ ਪੂਰੇ ਹਿੰਦੁਸਤਾਨ ਦੀ ਜਿਹੜੀ ਜਨਤਾ ਉਹ ਇਸ ਗੱਲ 'ਤੇ ਯਕੀਨ ਕਰਦੀ ਆ, ਇਸ ਗੱਲ 'ਤੇ ਯਕੀਨ ਕਰਦੇ ਆ ਵੀ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਨੇ ਹੂ ਬਹੂ। ਅਸੀਂ ਪੰਜਾਬ ਦੀ ਯੂਨਿਟ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੁਛ ਹਦਾਇਤਾਂ ਸੀ, ਕੋਈ ਸਾਡਾ ਵੀ ਮਨ ਕਰਦਾ ਸੀ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਜਾ ਕੇ ਪਬਲਿਕ ਕੋਲ ਡਾਇਲੋਗ ਕਰਕੇ ਪੁੱਛੀਏ ਵੀ ਜਿਹੜੇ ਅਰਵਿੰਦ ਕੇਜਰੀਵਾਲ ਜੀ ਗਰੰਟੀ ਕਰਕੇ ਗਏ ਨੇ, ਕੀ ਤੁਸੀਂ ਉਹਨਾਂ ਤੋਂ ਗੱਲ ਤੋਂ ਸੰਤੁਸ਼ਟ ਹੋ, ਖੁਸ਼ ਹੋ? ਕੀ ਤੁਸੀਂ ਪਿਛਲੀਆਂ ਸਰਕਾਰਾਂ ਨੇ ਜੋ ਤੁਹਾਡੇ ਨਾਲ ਵਾਅਦੇ ਕੀਤੇ ਸੀ ਕੀ ਪੂਰੇ ਕੀਤੇ ਆ? ਪੁੱਛੀਏ ਤਾਂ ਸਹੀ ਪਬਲਿਕ ਨੂੰ ਕਿ ਚਾਹੁੰਦੀ ਕੀ ਆ? ਅੱਜ ਦੇਖਿਆ ਤੁਸੀਂ, ਮੀਂਹ ਪੈਂਦਾ ਸੀ, ਹੋਮਸ ਵੀ ਸੀ, ਗਰਮੀ ਵੀ ਬਹੁਤ ਜ਼ਿਆਦਾ ਸੀ। ਪਬਲਿਕ ਨਾਲ ਜਦੋਂ ਗੱਲ ਕੀਤੀ, ਡਾਇਲੋਗ ਕੀਤੇ ਗਏ, ਉਹਨਾਂ ਨੂੰ ਇਹ ਪੁੱਛਿਆ ਗਿਆ ਅਤੇ ਉਹਨਾਂ ਨੇ ਜਿਹੜਾ ਹੰਗਾਰਾ ਪੱਖਿਆ ਹਾਂ ਪੱਖੀ, ਉਹ ਇਸ ਗੱਲ 'ਤੇ ਮੋਹਰ ਲਾਉਂਦੇ ਨੇ ਵੀ ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਗਰੰਟੀ 'ਤੇ ਯਕੀਨ ਕਰਦੇ ਹਾਂ। ਅਤੇ ਮੈਨੂੰ ਵੀ ਖੁਸ਼ੀ ਹੋਈ ਅਤੇ ਲੋਕਾਂ ਨੇ ਸਮਾਂ ਕੇ ਜਾਣ ਲੱਗਿਆ ਇਹ ਪੁੱਛਿਆ ਵੀ ਜਿਹੜੀ ਅਗਲੀ ਮੀਟਿੰਗ ਆ ਤੁਸੀਂ ਕਦੋਂ ਅਤੇ ਕਿੱਥੇ ਰੱਖਣੀ, ਅਸੀਂ ਪਬਲਿਕ ਨੂੰ ਹੋਰ ਲੈ ਕੇ। ਇਹ ਆ ਪਿਆਰ ਆਮ ਆਦਮੀ ਪਾਰਟੀ ਦੇ। ਸਰ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਹੋ, ਅਤੇ ਕਿਉਂ ਪਾਰਟੀ ਛੱਡਣੀ ਪੈ ਗਈ ਤੁਹਾਨੂੰ, ਆਮ ਪਾਰਟੀ ਜਾਣਾ ਪੈ ਗਿਆ, ਇਹਦਾ ਵੀ ਕਿਹੜੀ ਗੱਲ ਹੋਈ? ਇਹ ਤੁਸੀਂ ਅੱਜ ਹੀ ਦੇਖ ਲੈਣਾ, ਤੁਸੀਂ ਪਬਲਿਕ ਕੀ ਚਾਹੁੰਦੀ ਆ? ਮੈਂ ਵੀ ਪਬਲਿਕ ਦਾ ਨੁਮਾਇੰਦਾ, ਮੈਂ ਪਬਲਿਕ ਹੀ ਹਾਂ। ਮੈਂ ਵੀ ਇਹ ਚਾਹੁੰਦਾ ਸੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਕਰਦੀ ਆ ਪੰਜਾਬ 'ਚ ਹੋਵੇ, ਨਹੀਂ ਸੀ ਹੁੰਦਾ ਦੇਖਦਾ। ਔਰ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਹਾਂ, ਦੇਖ ਲਓ ਤਕਰੀਬਨ 1 ਸਾਲ ਲਗਭਗ ਹੋ ਚੱਲਿਆ, ਵਧੀਆ ਤਰੀਕੇ ਨਾਲ ਕੰਮ ਕਰਦੇ, ਲੋਕਾਂ ਨੂੰ ਪਿਆਰ ਵਧੀਆ ਮਿਲਦਾ ਪਿਆ। ਸਰ, ਇੱਕ ਆਹੋ ਰੋਡ ਦਾ ਮੁੱਦਾ ਬਹੁਤ ਭੜਕਿਆ ਹੋਇਆ ਹੈ। ਇਹ ਤਾਂ ਪੂਰੇ ਪੰਜਾਬ ਦੇ ਆ ਜੀ ਬੜੇ ਮੁੱਦੇ ਨੇ, ਇਹ ਤਾਂ ਸਿਰਫ ਆਪਾਂ ਨੂੰ ਰਾਹੋਂ ਰੋਡ ਲੱਗਦੀ, ਆਪਾਂ ਰਾਹੋਂ ਰੋਡ ਨੂੰ ਟੱਚ ਕਰਦੇ ਹਾਂ। ਹਾਲਾਤ ਇਹ ਆ ਵੀ ਤੁਸੀਂ ਘੁਆੜੇ ਚਲ ਜਾਓ, ਸਾਨੇ ਵਾਲ ਚਲ ਜਾਓ, ਡੇਲੋਂ ਵਾਲੀ ਰੋਡ 'ਤੇ ਚਲ ਜਾਓ, ਹੰਬੜਾਂ ਵਾਲੀ ਰੋਡ 'ਤੇ ਚਲ ਜਾਓ, ਜਿਹੜੀ ਮਤਲਬ ਰੋਡ 'ਤੇ ਖੱਡਿਆਂ ਨਾਲ ਭਰੀ ਪਈ ਆ, ਕਿਤੇ ਰੋਡ ਦਿਖਦੀ ਆ? ਪਿਛਲੀ ਵਾਰੀ ਤਾਂ ਸਰਕਾਰ ਨੇ ਪੈਚ ਲਾ ਤੇ ਸੀ, ਮੰਤਰੀ ਨੇ ਬੜਾ ਵਧੀਆ ਆਪਣੀ ਪਿੱਠ ਤਪਤ ਪਾਈ ਸੀ, ਅਸੀਂ ਪੰਜਾਬ ਦੇ ਪੈਚ ਲਾ ਲਏ, ਹੁਣ ਤਾਂ ਪੈਚ ਵੀ ਨਹੀਂ ਲੱਗੇ। ਲੋਕਾਂ ਨੂੰ ਨਾਮ ਵੀ ਆਤਾ ਰਾਹੋਂ ਰੋਡ ਦਾ ਨਰਕ ਰੋਡ ਨਾ, ਹੈ ਹੀ ਨਰਕ ਰੋਡ। ਇੱਕ ਤੁਸੀਂ ਪਿਛਲੇ ਦਿਨ ਬੜੇ ਫਨੀ ਜਿਹਾ ਇੱਕ ਤੁਸੀਂ ਇੱਕ ਚੁਟਕਲਾ ਜਿਹਾ ਦੇਖਿਆ ਸੀ, ਕਹਿੰਦੇ ਵੀ ਦੁਨੀਆ ਦੀ ਜਿਹੜੀ ਸਭ ਤੋਂ ਸਾਇੰਸ ਜਿਹਨੂੰ ਕਹਿੰਦੇ ਆਪਾਂ, ਉਹ ਨਾਸਾ ਦੇ ਵਿੱਚ ਪੈਦਾ ਹੁੰਦੀ ਆ, ਅਤੇ ਨਾਸਾ ਦੇ ਵਿਗਿਆਨਿਕਾਂ ਨੇ ਕਿਹਾ ਵੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਮਰਜ਼ੀ ਕੰਮ ਕਰਾ ਲਓ, ਪਰ ਰਾਹੋਂ ਰੋਡ ਨਹੀਂ ਤੁਹਾਡੀ ਬਣ ਸਕਦੀ। ਇਹ ਸ਼ਰਾਬ ਆ ਜੀ ਸਰਕਾਰਾਂ ਦੇ ਮੂੰਹ ਦੇ ਚਪੇੜਾਂ ਨੇ, ਪਰ ਅਸੀਂ ਤੁਹਾਡੇ ਨਾਲ ਗਰੰਟੀ ਕਰਦੇ ਹਾਂ ਕਿ ਤੁਸੀਂ 2022 ਦੇ ਵਿੱਚ ਰਾਹੋਂ ਰੋਡ ਐਡੀ ਕੁ ਵਧੀਆ ਖੂਬਸੂਰਤ ਬਣਾਵਾਂਗੇ, ਪਰ ਸਾਡੇ ਕੋਲ ਸਰਕਾਰ ਆ ਲੈਂਦੇ, ਸਰਕਾਰ ਆਵਾਂਗੇ ਇਹੋ ਜਿਹੇ ਰੋਡਾਂ ਜਿਹੜੀਆਂ ਨੇ ਜਿਹੜੀਆਂ ਲੋਕਾਂ ਨੂੰ ਟੱਚ ਕਰਦੀਆਂ, ਲੱਖਾਂ ਹੀ ਦੁਨੀਆ ਉੱਥੋਂ ਲੋਕ ਲੰਘਦੀ ਆ। ਮੈਂ ਤਾਂ ਹੈਰਾਨ ਹਾਂ ਸਰਕਾਰਾਂ ਦੇ ਨੁਮਾਇੰਦਿਆਂ 'ਤੇ ਵੀ ਉਹਨਾਂ ਨੂੰ ਨਹੀਂ ਲੋਕ ਜਾ ਕੇ ਦੱਸਦੇ, ਉਹਨਾਂ ਨੂੰ ਸਵਾਲ ਕਰਦੇ ਆ, ਅਤੇ ਬਹਾਨਾ ਇੱਕੋ ਹੀ ਆ ਵੀ ਫੰਡ ਹੈ ਨਹੀਂ।
ਪਿੰਡਰ ਸਾਹਿਬ ਸਰਕਾਰਾਂ ਦੇ ਕਿਤੇ ਨਾ ਕਿਤੇ ਦੋਸ਼ ਲੱਗਦੇ ਆ ਖਜ਼ਾਨੇ ਖਾਲੀ ਜਿਵੇਂ ਤੁਸੀਂ ਕਹਿ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕਿਸਾਨੀ ਮੁੱਦਾ ਬੜਾ ਭੜਕਿਆ ਹੋਇਆ ਵਾ ਅਤੇ ਮਹਿੰਗਾਈ ਦੇਖ ਲਓ ਜੀ ਤੇਲ ਦੇਖ ਲਓ ਪੈਟਰੋਲ ਦੇਖ ਲਓ ਖਾਣ ਵਾਲੀ ਕੀਮਤਾਂ ਦੇਖ ਲਓ ਆਮ ਆਦਮੀ ਪਾਰਟੀ ਕਿੱਥੇ ਤੱਕ ਇਹਨਾਂ ਦੇ ਨਿੰਦਾ ਕਰਦੀ ਆ ਔਰ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਉਹਨਾਂ ਦੀ ਆਪਣੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤਾਂ ਉਹਨਾਂ ਦੇ ਆਪਣੇ ਸਮਝੌਤੇ ਲਈ ਕੀ ਕੁਛ ਕਰ ਲਈਏ ਦੇਖੋ ਜਿਹੜੀ ਆਮ ਆਦਮੀ ਪਾਰਟੀ ਨੇ ਤੁਸੀਂ ਦਿੱਲੀ ਦੇ ਵਿੱਚ ਦੇਖਿਆ ਜਦੋਂ ਦਾ ਸੰਘਰਸ਼ ਸ਼ੁਰੂ ਹੋਇਆ ਆਮ ਆਦਮੀ ਪਾਰਟੀ ਦਾ ਕਿਤੇ ਤੁਹਾਨੂੰ ਬੈਨਰ ਨਜ਼ਰ ਨਹੀਂ ਆਊ ਕੋਈ ਨੁਮਾਇੰਦਾ ਉਹਦੇ ਸਟੇਜ ਦੇ ਉੱਤੇ ਨਜ਼ਰ ਨਹੀਂ ਆਊ ਬੈਕ 'ਤੇ ਜਾ ਕੇ ਦੇਖੋ ਸਟੇਜ ਦੀ ਬੈਕ ਸਾਈਡ 'ਤੇ ਜਾ ਕੇ ਦੇਖੋ ਤੁਹਾਨੂੰ ਜਿੰਨਾ ਵਧੀਆ ਕਿਸਾਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੱਕ 'ਚ ਨਾਰਾ ਮਾਰਿਆ ਅਰਵਿੰਦ ਕੇਜਰੀਵਾਲ ਜੀ ਨੇ ਮਾਰਿਆ ਕਿਸੇ ਹੈ ਕਿਸੇ ਹੋਰ ਪਾਰਟੀ ਦੀ ਹਿੰਮਤ ਜਾ ਕੇ ਸਟੇਜ ਦੇ ਉੱਤੇ ਕਿ ਨੇੜੇ ਤੇੜੇ ਵੀ ਫੜਕ ਜਾਣ ਡਰਦੇ ਨੇ ਮਨ ਦੇ ਵਿੱਚ ਚੋਰ ਆ ਕਿ ਕੀਤਾ ਕੁਛ ਨਹੀਂ ਜੇ ਪਬਲਿਕ ਕੋਲ ਜਾਵਾਂਗੇ ਤਾਂ ਪਬਲਿਕ ਉੱਥੇ ਸਵਾਲ ਕਰੂਗੀ ਕਿ ਤੁਸੀਂ ਕਿਹੜੇ ਮੂੰਹ ਨਾਲ ਆਏ ਹੋ ਤੁਸੀਂ ਅਤੇ ਹੁਣ ਪਿੰਡਾਂ ਦੇ ਵਿੱਚ ਹਰੇਕ ਪਾਰਟੀ ਦਾ ਨੁਮਾਇੰਦਾ ਇਸ ਗੱਲ ਤੋਂ ਡਰਦਾ ਵੀ ਜੇ ਅਸੀਂ ਗਏ ਪਿੰਡਾਂ ਦੇ ਵਿੱਚ ਲੋਕਾਂ ਨੇ ਸਾਨੂੰ ਵੜਨ ਨਹੀਂ ਦੇਣਾ ਉਹਨਾਂ ਨੇ ਸਵਾਲ ਕਰਨਾ ਵੀ ਐਡਾ ਵੱਡਾ ਜਿਹੜਾ ਮੁੱਦਾ ਸੀ ਕਿਸਾਨਾਂ ਦਾ ਅੱਜ ਕਿੰਨੇ ਕਿਸਾਨ ਉੱਥੇ ਸ਼ਹੀਦ ਹੋ ਗਏ ਕਿਸੇ ਦੇ ਘਰ ਜਾ ਕੇ ਕਿਸੇ ਨੇ ਹਿੰਮਤ ਨਹੀਂ ਜਾ ਕੇ ਪੁੱਛਿਆ ਨਹੀਂ ਉਸ ਪਰਿਵਾਰ ਨੂੰ ਵੀ ਜਿਹੜਾ ਤੇਰਾ ਇੱਥੋਂ ਕਰਤਾ ਮੁੱਕੀ ਸੀ ਦਿੱਲੀ ਜਾ ਕੇ ਸ਼ਹੀਦ ਹੋ ਗਿਆ ਵੀ ਕਿ ਤੁਹਾਨੂੰ ਕਿਸੇ ਨੂੰ ਪਰਿਵਾਰ ਨੂੰ ਕੋਈ ਦੁੱਖ ਤਕਲੀਫ ਹੈ ਕਿਸੇ ਚੀਜ਼ ਦੀ ਲੋੜ ਹੈ ਤਾਂ ਸਾਡੀ ਸਰਕਾਰ ਖੜੀ ਆ ਵੋਟਾਂ ਵੇਲੇ ਜਾਣਗੇ ਲੋਕ ਭਜਾਉਣਗੇ ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਹਲਕਾ ਇਸ ਦੇ ਜਿਹੜੇ ਲੋਕ ਨੇ ਆਮ ਪਾਰਟੀ ਦਾ ਬੂਥ ਬੰਦਾ ਜਾ ਰਿਹਾ ਤੁਹਾਡਾ ਕਈ ਵਾਰ ਕੀ ਕਹਿਣਾ ਵਾ ਔਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਐਤਕੀ ਤੁਹਾਡੇ ਪਰਖ ਦੀ ਘੜੀ ਆ ਇੰਨੇ ਸਾਲਾਂ ਤੋਂ ਦੇਸ਼ ਨੂੰ ਲੁੱਟਿਆ ਤੁਹਾਡੇ ਸਾਹਮਣੇ ਵਾਅਦੇ ਕਰੀ ਗਏ ਮੁੱਕਰੀ ਗਏ ਵਾਅਦੇ ਕਰੀ ਗਏ ਮੁੱਕਰੀ ਗਏ ਇੱਕ ਉਹ ਇਨਸਾਨ ਨੇ ਤੁਹਾਡੇ ਨਾਲ ਵਾਅਦਾ ਕੀਤਾ ਇੱਕ ਬਿਜਲੀ ਦੀ ਗਰੰਟੀ ਨਹੀਂ ਹੋਰ ਗਰੰਟੀਆਂ ਬਹੁਤ ਕਰਨਗੇ ਅਰਵਿੰਦ ਕੇਜਰੀਵਾਲ ਜੀ ਆਉਂਦੇ ਚੰਦ ਦਿਨਾਂ 'ਚ ਇਸ ਮਹੀਨੇ 'ਚ ਫਿਰ ਆਉਣਗੇ ਫਿਰ ਤੁਹਾਡੇ ਨਾਲ ਗਰੰਟੀ ਕਰਕੇ